ਯੂ ਫੌਜੀ ਸਾਹਿਬ ਐਂਡ ਗੁਰਪ੍ਰੀਤ ਐਂਡ ਫਤਿਹ ਐਂਡ ਰਾਮ ਐਂਡ ਹਰੀ, ਥੈਂਕ ਯੂ ਸੋ ਮਚ। ਹਾਂਜੀ ਕੱਟ ਦੀਏ, ਲਿਆ ਵੀ ਚੱਕੋ। ਥੈਂਕ ਯੂ, ਥੈਂਕ ਯੂ, ਥੈਂਕ ਯੂ ਸੋ ਮਚ, ਥੈਂਕ ਯੂ ਜੀ, ਥੈਂਕ ਯੂ ਸੋ ਮਚ। ਥੈਂਕ ਯੂ ਮੇਰਾ ਵੀਰ ਗਗਨ, ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ। ਇੱਦਾਂ ਹੀ ਰੁਤਬਾ ਬਣਿਆ ਰਹੇ। ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ ਸੋ ਮਚ ਗਗਨ ਵੀਰ, ਸਪੈਸ਼ਲ ਲੈ ਕੇ ਆਇਆ ਕੇਕ, ਥੈਂਕ ਯੂ ਮੇਰਾ ਵੀਰ। ਲਓ ਜੀ ਕੇਕ, ਕਮਾਲ ਦਾ, ਬਲੈਸਿੰਗ ਫਾਊਂਡੇਸ਼ਨ ਵੱਲੋਂ, ਪਾਤੜਾ ਵੱਲੋਂ ਹਰ ਸਾਲ ਵੀਰੇ ਇਹ ਬਹੁਤ ਸੋਹਣਾ ਕੇਕ ਲੈ ਕੇ ਆਉਂਦੇ ਹੁੰਦੇ ਆ। ਬਾਕੀ ਕੰਬਲ ਵੀ ਲੈ ਕੇ ਆਏ ਆ ਜੀ। ਕਿਆ ਬਾਤ ਹੈ, ਕੰਬਲ ਵੀ ਵੰਡਣੇ ਆ ਜੀ ਅੱਜ, ਕਿਆ ਬਾਤ ਹੈ। ਥੈਂਕ ਯੂ ਜੀ, ਥੈਂਕ ਯੂ ਮੇਰਾ ਵੀਰ, ਤੁਹਾਡੇ ਵਿਚਾਰ ਨੇ, ਥੈਂਕ ਯੂ ਵੀਰੇ, ਥੈਂਕ ਯੂ ਸੋ ਮਚ। ਜਿਉਂਦੇ ਵਸਦੇ ਰਹੋ ਸਾਰੇ ਭਰਾ, ਤਰੱਕੀਆਂ ਮਾਣੋ, ਔਰ ਇੱਦਾਂ ਹੀ ਸੋਸ਼ਲ ਕੰਮ ਕਰਦੇ ਰਹੋ। ਜਿਵੇਂ ਇੱਦਾਂ ਤੁਸੀਂ ਇੰਨਾ ਪਿਆਰ ਕਰਦੇ ਹੋ ਮੈਨੂੰ, ਅਤੇ ਤੁਸੀਂ ਸੋਸ਼ਲ ਕੰਮ ਵੀ ਬਹੁਤ ਤਨਦੇਹੀ ਦੇ ਨਾਲ ਕਰਦੇ ਹੋ, ਸਾਰੀ ਟੀਮ, ਥੈਂਕ ਯੂ। ਜਿਉਂਦੇ ਵਸਦੇ ਰਹੋ। ਬਹੁਤ ਭਰਾ ਇਹ ਪੀ ਜੀ ਆਈ ਦੇ ਵਿੱਚ, ਕਈ ਭਰਾ ਜਿਹੜੇ ਇਲਾਜ ਨਹੀਂ ਕਰਾ ਸਕਦੇ ਹੁੰਦੇ, ਉਹਨਾਂ ਨੂੰ ਵੀ ਇਹ ਇਲਾਜ ਲਈ ਪੈਸੇ ਦਿੰਦੇ ਨੇ, ਔਰ ਬਹੁਤ ਗਰੀਬ ਪਰਿਵਾਰਾਂ ਨੂੰ ਵੀ ਬਹੁਤ ਸਹਾਇਤਾ ਦਿੰਦੇ ਨੇ, ਔਰ ਜਿਉਂਦੇ ਵਸਦੇ ਰਹੋ। ਕਿਉਂ ਫੌਜੀ ਸਾਹਿਬ ਐਂਡ ਗੁਰਪ੍ਰੀਤ ਐਂਡ ਫਤਿਹ ਐਂਡ ਰਾਮ ਐਂਡ ਹਰੀ, ਥੈਂਕ ਯੂ ਸੋ ਮਚ। ਹਾਂਜੀ ਕੱਟ ਦੀਏ, ਲਿਆ ਵੀ ਚੱਕੋ। ਥੈਂਕ ਯੂ, ਥੈਂਕ ਯੂ, ਥੈਂਕ ਯੂ ਸੋ ਮਚ, ਥੈਂਕ ਯੂ ਜੀ, ਥੈਂਕ ਯੂ ਸੋ ਮਚ। ਥੈਂਕ ਯੂ ਮੇਰਾ ਵੀਰ ਗਗਨ, ਥੈਂਕ ਯੂ ਜੀ, ਥੈਂਕ ਯੂ ਸੋ ਮਚ, ਥੈਂਕ ਯੂ। ਇੱਦਾਂ ਹੀ ਰੁਤਬਾ ਬਣਿਆ ਰਹੇ। ਥੈਂਕ ਯੂ, ਥੈਂਕ ਯੂ ਜੀ, ਥੈਂਕ ਯੂ ਸੋ ਮਚ ਗਗਨ ਵੀਰ, ਸਪੈਸ਼ਲ ਲੈ ਕੇ ਆਇਆ ਕੇਕ, ਥੈਂਕ ਯੂ ਮੇਰਾ ਵੀਰ। ਲਓ ਜੀ ਕੇਕ, ਕਮਾਲ ਦਾ, ਬਲੈਸਿੰਗ ਫਾਊਂਡੇਸ਼ਨ ਵੱਲੋਂ, ਪਾਤੜਾ ਵੱਲੋਂ ਹਰ ਸਾਲ ਵੀਰੇ ਇਹ ਬਹੁਤ ਸੋਹਣਾ ਕੇਕ ਲੈ ਕੇ ਆਉਂਦੇ ਹੁੰਦੇ ਆ। ਬਾਕੀ ਕੰਬਲ ਵੀ ਲੈ ਕੇ ਆਏ ਆ ਜੀ। ਕਿਆ ਬਾਤ ਹੈ, ਕੰਬਲ ਵੀ ਵੰਡਣੇ ਆ ਜੀ ਅੱਜ, ਕਿਆ ਬਾਤ ਹੈ। ਥੈਂਕ ਯੂ ਜੀ, ਥੈਂਕ ਯੂ ਮੇਰਾ ਵੀਰ, ਤੁਹਾਡੇ ਵਿਚਾਰ ਨੇ, ਥੈਂਕ ਯੂ ਵੀਰੇ, ਥੈਂਕ ਯੂ ਸੋ ਮਚ। ਜਿਉਂਦੇ ਵਸਦੇ ਰਹੋ ਸਾਰੇ ਭਰਾ, ਤਰੱਕੀਆਂ ਮਾਣੋ, ਔਰ ਇੱਦਾਂ ਹੀ ਸੋਸ਼ਲ ਕੰਮ ਕਰਦੇ ਰਹੋ। ਜਿਵੇਂ ਇੱਦਾਂ ਤੁਸੀਂ ਇੰਨਾ ਪਿਆਰ ਕਰਦੇ ਹੋ ਮੈਨੂੰ, ਅਤੇ ਤੁਸੀਂ ਸੋਸ਼ਲ ਕੰਮ ਵੀ ਬਹੁਤ ਤਨਦੇਹੀ ਦੇ ਨਾਲ ਕਰਦੇ ਹੋ, ਸਾਰੀ ਟੀਮ, ਥੈਂਕ ਯੂ। ਜਿਉਂਦੇ ਵਸਦੇ ਰਹੋ। ਬਹੁਤ ਭਰਾ ਇਹ ਪੀ ਜੀ ਆਈ ਦੇ ਵਿੱਚ, ਕਈ ਭਰਾ ਜਿਹੜੇ ਇਲਾਜ ਨਹੀਂ ਕਰਾ ਸਕਦੇ ਹੁੰਦੇ, ਉਹਨਾਂ ਨੂੰ ਵੀ ਇਹ ਇਲਾਜ ਲਈ ਪੈਸੇ ਦਿੰਦੇ ਨੇ, ਔਰ ਬਹੁਤ ਗਰੀਬ ਪਰਿਵਾਰਾਂ ਨੂੰ ਵੀ ਬਹੁਤ ਸਹਾਇਤਾ ਦਿੰਦੇ ਨੇ। ਔਰ ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ ਫੇਸਬੁੱਕ ਪੇਜ ਬਾਲੀਵੁੱਡ ਤੜਕਾ ਪੰਜਾਬੀ ਲਾਈਕ ਕਰੋ, ਯੂਟਿਊਬ ਚੈਨਲ ਸਬਸਕ੍ਰਾਈਬ ਕਰੋ ਅਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ।